बाकी परदे होंगे, तेरा परदा बहुत मोटा काला, तेरी कहानी आपदी हो, मेरी कहानी आपदी हो। इस करके तो आने मत पत का बजुर्गों गल्लां करते सर, उस तो कुछ ये नहीं उलझते सर, माँ पूछती सी फिर यह एक कमेडी दे विच बहुत वड्डा चमटा आने वाली इस जनरेशन से। बच्चे धर्मेंद्र बनते तो जरूर आवाज़ कटा, बच्चे अक्षय कुमार बनते तो ये असं कह नहीं सकते कि नहीं, बच्चे उन्होंने पेंटा पार्टियां पा के एक रिवाज थोड़ा या कोई गल थोड़ा ये पुरानी गलों से जैसा तो जैसी वैसे वो नज़र आती है। सत श्री अकाल, तुसीं देख रहे हो चैनल सेवन, तो मैं अजय हेलीन सानी। तो अज असी ना पहुँचे हैं एक फिल्म दी स्टारकास्ट दे नाल मिलन। फिल्म दा नाम बहुत प्यारा है, टैलीविजन। कि अजकल दे जमाने दे विच जिथे मोबाइल आ गए ने, कंप्यूटर्स आ गए ने, उत्थे टैलीविजन फिल्म आना बहुत वधिया गल है। तो नाल मेरे नाल उजाला यानी कि प्रकाश जी बैठे हुए ने। सत श्री अकाल बात है हेलीन जी, सत श्री अकाल। तुसीं सेवन सेवन चैनल राही लोगों के मैनू रूबरू करा रहे हो जी, बहुत मेहरबानी। सर जिदा गल की आप कि टैलीविजन फिल्म आ रही है, अजकल का जमाना कंप्यूटर मोबाइलों का हो चुका है, तो इस दौरान टैलीविजन फिल्म करना रिस्की नहीं है? रिस्की जो टैलीविजन लोग फिल्म देखेंगे ना, वो ना सिर्फ ये नहीं कि कमेडी जुड़ी हुई है, वो ना जुड़िया हुआ दरी ते वछा के कट्ठिया बैठना, समझ आ गए ना, वो तो बुढ़िया के नाल बापूआ के नाल वेखना, उहदे नाल जुड़िया होया टैलीविजन नूं धूफ दे के महाभारत देखना, समझ आ गए ना। टैलीविजन तां तां जेब च लई फिरदे आ, टैलीविजन तां जेब च तुरिया फिरदा ना, पर इहदे मायने इहदे अर्थ बहुत वड्डे सी। सिर्फ एंटरटेनमेंट सी, असीं बैठदे सां बजुर्गों नाल गल्लां करदे सां, फिर उस तों पुछ इहदे च नहीं उलझदे सां, फिर माँ पुछदी सी फिर इह कि बेबे तैनूं नहीं पता, बेबे जिहड़ी उह सीगी ऐ करके उहदी जठाणी सी, हुण उहदे पुत नूं रसाक नहीं हुंदे सी। अच्छा वह बुढ़ा फिर तां आया, हाँ वह बुढ़ा हुण बेबे ना अगे की चलूगा, अगे बुढ़ा मैं तैनूं अगले सोमवार विखाऊंगा बेबे, ठीक है। मतलब माँ नूं आखना, माँ ने गल्लां करनियां, बह के गल्लां करनियां, सवाल जवाब निकलने, ये तो पता दुश्मनी विखाई जांदे, हाँ माँ ये दुश्मनी विखाउंदे, हाँ पिंड पोई साडे पिंड भी सीगा, मेरा मतलब एक प्यार सी, मुहब्बत सी, रिश्तियां दी गल सी। ये टैलीविजन जो कोई देखूगा ना, याद रखी तुहाड़ी माँ कहूगी आ नहीं कुड़िए तैनूं मैं विखावां टैलीविजन की हुंदा सी, तुसीं तां ये उल्ट होगा काम कि नाले एंटरटेनमेंट नाले ये साडे जिहड़े घर दे जिहड़े हैगे ना, असीं जिथे बैठदे हां जिहड़े वेहड़ियां च जो साडे नाल हो रहा, साडियां उहनां नाल सदरां जुड़ियां होईयां। टैलीविजन तुसीं ऐवें ना समझो, ये एक कमेडी दे विच बहुत वड्डा चमटा आने वाली इस जनरेशन से। हाँ हाँ, पहले वही तुसी क्या एक जोड़दा सी परिवार टैलीविजन कट्ठे बह के देखते सी, अज सारे दा अलग अलग टैलीविजन अलग अलग रूमां च बैठ के देखते ने। दसो हाँ, गल ही नहीं, गल ही नहीं हुंदी माँ प्यो नाल तां। केबल आंदे सीगे कि इसे टाइम आना तो इसे टाइम देखना, अजकल तो रिकॉर्डिंगां हुंदियां चीज़ां दी। हाँ, अगला कहिंदा बाद च देख लांगे, उदों तां तड़के 9 बजे महाभारत वेले दरी रात नूं वेख सकदे तड़के, मैं ऐतवार नूं ਕਿੱਡਾ ਪਿਆਰਾ ਉਹ ਮਿਊਜ਼ਿਕ ਸੀ, ਟਾਣਾ ਨਾ ਨਾ ਖਾਣਾ ਉਹਨੂੰ ਕਿੱਦਾਂ ਨਾ, ਜਲੰਧਰ ਦੂਰਦਰਸ਼ਨ 'ਤੇ ਨਾ ਖਬਰਾਂ ਸੁਣਨੀਆਂ ਜਾਂ ਜੇ ਉਹ ਕਿਆ ਬਾਤ ਸੀ, ਉਹ ਗੱਲਾਂ ਉਹਦੀ ਵੇਟ ਹੁੰਦੀ ਸੀ, ਅਸੀਂ ਪੰਕਚੁਅਲ ਸਾਂ ਕਿ ਇਸ ਵੇਲੇ ਆ ਜਾਣਾ, ਉਹਦੀਆਂ ਗੱਲਾਂ ਹੁੰਦੀਆਂ ਰਾਤ ਟੈਲੀਵਿਜ਼ਨ, ਠੰਡੂ ਰਾਮ ਨੇ ਆਹ ਆਖਿਆ ਯਾਰ ਜੇ ਉਹ ਜਦੋਂ ਉਹ ਰੌਣਕੀ ਰਾਮ ਜੀ ਹੁੰਦੇ ਸੀ, ਸੋ ਉਹਦੇ ਮਾਇਨੇ ਉਹਦੇ ਅਰਥ ਕਮੇਟੀ 'ਚ ਬਹੁਤ ਵੱਡੇ। ਜਿੱਦਾਂ ਹਰ ਚੀਜ਼ ਦੇ ਨਾ ਦੋ ਪਹਿਲੂ ਹੁੰਦੇ ਆ, ਪੋਜ਼ੀਟਿਵ ਵੀ ਅਤੇ ਨੈਗੇਟਿਵ ਵੀ। ਆਪਾਂ ਟੈਲੀਵਿਜ਼ਨ ਓਵਰ ਦੇਖਦੇ ਸੀ, ਅੱਖਾਂ ਖਰਾਬ ਹੋ ਜਾਣੀਆਂ, ਜਾਂ ਕੁਛ ਜੋ ਸਾਹਮਣੇ ਸੀਨ ਚੱਲਦਾ ਹੁੰਦਾ ਸੀ ਉਹਨੂੰ ਆਪਣੇ ਉੱਪਰ ਭਾਰੀ ਕਰ ਲੈਂਦੇ ਸੀ ਕਿ ਇਹ ਨੈਗੇਟਿਵ ਹੋ ਰਿਹਾ, ਇੱਦਾਂ ਹੀ ਹੁੰਦੀ ਹੈ ਸਾਰੀ ਨੂੰਹਾਂ, ਇੱਦਾਂ ਹੀ ਹੁੰਦੀ ਸਾਰੀ ਸੱਸਾਂ, ਜੋ ਆਪਾਂ ਸੀਰੀਅਲਸ ਦੇਖਦੇ ਸੀਗੇ। ਤੁਸੀਂ ਹੈਗੇ ਇਸ ਚੀਜ਼ ਤੋਂ ਐਗਰੀ? ਨਹੀਂ, ਇਹ ਹੈਗਾ ਦੇਖੋ ਜੀ, ਸਮਾਜ ਵਿਗੜਦਾ ਤਾਂ ਹੈ ਹੀ, ਬੱਚੇ ਮਤਲਬ ਵੀ ਕਰਦੇ ਤਾਂ ਹੈ ਹੀ ਕੋਸ਼ਿਸ਼, बच्चे धर्मेंद्र बनते तो जरूर आवाज़ कटा के, बच्चे अक्षय कुमार बनते तो ये असं कह नहीं सकते कि नहीं, बच्चे उन्होंने पेंटा पार्टियां पा के एक रिवाज थोड़ा या कोई गल थोड़ा कि असी भखारियों तो भी भैड़िया पेंटा पा के साड़िया कुड़िया मुंडे तुरे फिरते, क्या बात है, ये उत्थों सीखे ना असी, तो टीवी पाया यार लोग देखते हैं सानू फैशन में कोई गल नहीं, ये तो असर तो पैंदा ही है। मानते हो कि कपड़िया तो लोगों आप जज कर सकते?
कपड़े तो नहीं जज कभी। जे थोड़ी जबान डंग मार दी है ना तो थोड़ी पोशाक पाई भी डंग मार दी। ये गल याद रखी, थोड़ा सलीका थोड़े बोलन का तरीका की है, तुसी किवें पेश आने हो। तुहाडी मां दा दुध कहिंदे जैसा दुध वैसी बुद्ध, ये पुरानियां गल्लां कि जैसा दुध वैसी वैसी बुद्ध, वह नज़र आउंदी है। तुसी किसे ना, मैनू नहीं लगता भी अज तक मेरा चलान होया होगा, मैं फड़िया भी गए तो मैं सर घर भुलिया है। जा यार तू तो प्यारा ही बहुत बोलदा, सेम मेरे बच्चा। हाँ मतलब थोड़ा थोड़ा सलीका कहिंदे ने, मिथ्यास आ कि इतिहास आ कहानी, चलो पर टैलीविजन तो पासे करके करदे शॉर्टकट कि द्रौपदी ने किस दी जिहदा महाभारत दा युद्ध किस तो द्रौपदी तो शुरू हो गया सीगा जदों की मैंने आई नो के जिसने जदों लेट आई सी ओह दुर्योधन नूं आपदा महल दी चट करनी सी तो लेट आया सी तो एक कहिंदे बहुत अच्छी चित्रकार सी, उहने पाणी दे विच बहुत अच्छे बाग बनाए हुए सी जो मोमबत्तियां दी रोशनी विच उहनूं लगदा सी तो लेट आया दुर्योधन सी शायद, यार मैं है ना गलत कह तां नहीं कह रहा ना, पता नहीं तुहानूं नॉलेज है कि नहीं। तो वह कहते लेट आया तो उन्हें उन्होंने आके कहा तू अन्ने रन्ना रहा, उन्हें पानी चो पैर धरता से, उन्हें आखिया मेरे रंग खराब करते, वो अन्ने रन्ना ही रहा ना। तो महाभारत का युद्ध शुरू हो गया से। आई नो मैं माफ़ी मंगदा, मैंने कुछ पात्रा का नहीं पता, पर एक कहानी किसी ने जिन्हें मैं इतिहास है चाहे मिथिहास है, उन्होंने मैं पहले ही माफ़ी मंगदा कि मेरा मतलब बोलन थोड़ा बोलन चलन थोड़ा की किदा का है ना, थोड़ा सलीका कहो जा, ये पहरावा नहीं सोना पाई रो बैठो ए करो तुम बैठे हो तो वह नहीं बोलना, जो तुम बोलोगे तोड़ा हूँ तू उ बैठे हो सोफे पर मैं देखता एक सोहनी कुड़ी बैठी है तुम नहीं बोलते, तो मैं बैठा पासे कि सर बैठे ने और कुड़ी बैठी है, जदों बोली फिर पता लगना कि है। जो मैं बोलिया थोड़े मेरे 80% बंदे का बोलन तो पता लग जाता भी किस लैवल का। होर सवाल रहेगा, तुम बहुत जिदा साढ़े दुनिया बहुत घूमे हो है ना, दुनिया नू तुसी बहुत ज़्यादा एक्सपीरियंस किया है, अज का टाइम इदा का है कि अगर तुसी एक फील्ड चो पहले होंदा सी हाथ नू हाथ होंदा सी, लेकिन अज होंदा है कि वो नहीं आना चाहिए या वो नहीं आनी चाहिए, मैं ही रवां इसे जगह मैं ही सारा राज करा, ये इदा क्यों चीज़ा आ गई, कॉम्पीटिशन आ कि पैसा लोगों ने बहुत कमाना कि फेम बहुत कमाना। लोग रब नू भुल गए ने, जो कुड़ी हरलीन तू दिल च बीजेंगी वो वड़ना मैं नहीं, वो तू वड़ना, तू आपदी लाइन च सोच के देख ला भी आओ ना आवे आओ जना, मैनू नहीं पता इस चैनल पर सर प्लीज़ मैनू लो। दूजा कहिंदा नहीं यार हरलीन लो उहनू कट दिओ, वो बंदा वो नरकां दा भागी बनता। काम करम है, आ तुसी काम कर रहे हो तुसी लगे हो इहदे च काम थोड़ा करम है, महाराज ने दिता इहदे लई पैसे देने, असी काम करते फिरते हैं साडा करम है, लेकिन इहदे विच जे उहना भी हरलीन आउट कर देना पऊ मैं उहदे विघन पाउणा। यार तू यार छड यार इहनू हरलीन तां मैं होर कि ला दूंगा, मसां तां इधर लाई सी समझना, हर खेत्र च है कि इहनू मैं इहनू अगे ना टप्पण देवां, मिलना वो है मैं जो थोड़े कर्मां च मैं कहा मैं कर्मां नहीं मनदा, जिहड़ा तुहानूं काम मिलदा वह शिद्दत नाल नीच खोट ना होवे कीता जावे, तुहानूं काम की घाट नहीं। पैसे मिले ना मिले चलेगा काम, पैसे गल इन्नी है भी कहिंदे घोड़ा घा ना दोस्ती कर लूगा तो खाऊगा की, एक कहावत है। गल इन्नी है जदों थोड़ी मैं पहली फिल्म की फर्ज किया मैं थोन 10,000 रुपया दे के रोल किया, मन लो कि मैं रोल किया, जो फिर उस तो पिछों मेरे भी उंगलों उंगलों हुई कि यार वह बंदा लेना, तो फिर मैं मंगे ठीक है, किते ना किते पाने के लिए कुछ खोना भी पड़ता है, मेरा मतलब कुछ कर रहे ने, मैं तो नहीं किया एवें कह मैं जिदे हरलीन जी मड़ी का दीवा फिल्म सुनी, मड़ी का दीवा फिल्म सुनी है, हाँ दीप्ति नवल प्रक्षित सानी पंकज कपूर राज बब्बर नैशनल अवार्ड लगी सी फिल्म, तू जमी नहीं मैं 90 चो की फिल्म नैशनल अवार्ड लगी सी समझी, मेरे कर्मा चो लिखी सी, जो मैंने राज बब्बर ने कहा रुक जा तू बहुत अच्छा एक्टर है तू कमाल दा एक्टर, मैं नहीं जी मेरी बेबे बीमार मैं बेबे सामने भरा अलग हो गए पर जाने मैं विह करा लिया मैं आपकी माँ की सेवा करनी, वो कहता रुक जा खा मैं रोटी भी मेरे घर गई, मैं कहा नहीं जी मैं जाना मेरी माँ की सेवा करनी है।
ਐਡਾ ਵੱਡਾ ਇੱਕ ਦਿੱਗਜ ਐਕਟਰ ਉਸ ਟਾਈਮ ਚੜ੍ਹਿਆ ਸੰਨ 90 ਅਤੇ ਮੈਨੂੰ ਇਹ ਗੱਲ ਆਪਦੇ ਘਰ ਰੱਖੀ ਅਤੇ ਮੇਰੀ ਬੇਵਕੂਫੀ ਸੀ ਨਾ, ਕਈ ਕਹਿਣਗੇ ਤੂੰ ਤਾਂ ਬੇਵਕੂਫੀ ਸਾਂ। ਫਿਰ ਮੈਂ ਮੇਰੀ ਮਾਂ ਵਿੱਚ ਛੋਟੀ ਹੋ ਗਈ ਪਰ ਮੈਂ ਮਾਂ ਦੀ ਸੇਵਾ ਕੀਤੀ ਹੈ। ਮੇਰੀ ਕਿਸਮਤ 'ਚ ਐਂ ਲਿਖਿਆ ਸੀ, ਉਹਦੇ ਸ਼ਬਦ ਨਿਕਲੇ, ਮੈਂ ਉਹਨੂੰ ਸ਼ਬਦਾਂ ਨੂੰ ਸਲੂਟ ਕਰਦਾ। ਉਹਨੇ ਕਿਹਾ ਤੂੰ ਪਤਾ ਅੱਛਾ ਐਕਟਰ ਹੈ, ਇੱਕ ਦਿਨ ਛਾ ਜਾਏਗਾ। ਸ਼ਾਇਦ ਯਾਰ ਮੈਨੂੰ ਲੱਗਦਾ ਵੀ ਇਹ ਇਹ ਛਾ ਗਿਆ ਨਾ, ਸਭ ਕੁਛ ਹੀ ਹੈ। ਮੇਰੇ ਤਿੰਨ ਸਵਾਲ ਰਹਿਣਗੇ, ਪਹਿਲਾ ਪੈਸਾ ਕਿ ਫੇਮ, ਟੈਲੈਂਟ ਮਤਲਬ ਮਿਹਨਤ ਕਿ ਲੱਕ, ਕਰੀਅਰ ਕਿ ਵਿਆਹ, ਇਹਨਾਂ 'ਚੋਂ ਕੀ ਚੁਣਨਾ ਚਾਹੀਦਾ? ਵਿਆਹ ਤਾਂ ਹੋਊਗਾ ਹੀ, ਦੂਸਰਾ ਸਵਾਲ ਤੁਹਾਡਾ ਕੀ ਸੀ? ਮਿਹਨਤ ਕਿ ਲੱਕ? ਮਿਹਨਤ। ਸੈਕਿੰਡ ਪੁੱਛਿਆ ਪੈਸਾ ਕਿ ਫੇਮ? ਮੈਂ ਕਿਹਾ ਜੀ ਫੇਮ ਹੈ ਤਾਂ ਪੈਸਾ ਚਾਹੀਦਾ ਜੀ, ਪਰ ਜੋ ਤੁਸੀਂ ਫੇਮ ਹੁੰਦੇ ਹੋ ਤੁਸੀਂ ਬਹੁਤ ਜ਼ਿਆਦਾ, ਅਤੇ ਸ਼ਾਇਦ ਤੁਹਾਨੂੰ ਇਹ ਵੀ ਗੱਲ ਨਾ, ਥੈਂਕ ਯੂ ਯਾਰ ਆ ਚੱਕ, ਬਹੁਤ ਅੱਛਾ। ਗੁਰਦਾਸ ਮਾਨ ਸਾਹਿਬ ਦੀ ਮੈਂ ਫਿਲਮ ਕੀਤੀ ਚੱਕ ਜਵਾਨਾ, ਮੇਰੇ 1800 ਰੁਪਈਆ ਪਰ ਡੇ ਤੋਂ ਪਿੱਛੋਂ ਬਿਨਾਂ 6 ਦਿਨਾਂ ਤੋਂ ਮੈਨੂੰ 5100 ਰੁਪਈਆ ਮਨਜੀਤ ਮਾਨ ਜੀ ਨੇ ਕਾਗਜ਼ ਲਪੇਟ ਕੇ ਪਾੜ ਕੇ ਆ ਚੱਕ, ਬਹੁਤ ਅੱਛਾ ਐਕਟਰ ਹੈ ਤੂੰ, ਤੈਨੂੰ ਮੈਂ ਇਨਾਮ ਦਿੰਦੀ ਹਾਂ। ਉਸ 5100 ਨੂੰ ਮੈਂ ਕੀ ਕੀਤਾ, ਅੱਜ ਵੀ ਪਿਆ ਕਰੇ, ਪਰ ਮੈਂ ਸੱਚ ਆਖਿਆ ਹੀ ਸੱਚੇ ਪਾਤਸ਼ਾਹ ਇਹ 5100 ਨਾ ਲਵਾਈ, ਮੇਰੀ ਵਾਈਫ ਦੀਆਂ ਰੀਝਾਂ, ਮੇਰੇ ਬੱਚੇ ਦੀਆਂ ਰੀਝਾਂ, ਮੇਰੇ ਖਾਣ ਪੀਣ ਦਾ ਹੋਰ ਕਿਤੋਂ ਪ੍ਰਬੰਧ ਕਰਾ ਦੀ, ਇਹਨੂੰ ਮੈਂ ਰੱਖਣਾ ਮੇਰੇ ਲਈ ਬਹੁਤ ਵੱਡੀ ਨਿਸ਼ਾਨੀ ਹੈ। ਔਰ ਸੱਚ ਜਾਣਿਓ ਦਿਵਾਲੀ ਨੂੰ ਉਹਨੂੰ ਵੀ ਧੂਫ ਦਿੰਦੀ ਹੈ ਮੇਰੀ ਵਾਈਫ ਚਾਂਦੀ ਦੇ ਰੁਪਈਆਂ ਤੋਂ ਬਾਅਦ, ਬਹੁਤ ਵੱਡੀ ਗੱਲ ਹੈਗੀ ਹੈ। ਹਾਂ ਬਾਈ ਗੋਡ, ਅੱਜ ਉਹੋ ਹੀ ਨਾਲੇ ਕਾਗਜ਼ ਲੀਆਂ ਵਾਲਾ ਉਹ ਮਨਜੀਤ ਮਾਨ ਜੀ ਦਾ ਦਿੱਤਾ, ਬਹੁਤ ਅੱਛਾ ਐਕਟਰ ਹੈ ਤੂੰ ਬੇਟੇ, ਕਹਿੰਦੇ ਉਹ ਮੇਰੇ ਮਾਲਕਾ। ਮੈਂ ਅਰਦਾਸ ਕੀਤੀ ਵੇਖੀ ਲਵਾ ਦੇ, ਉੱਤੇ ਮੈਨੂੰ ਇਵੇਂ ਲੱਗੂਗਾ ਤੂੰ ਕੰਗਾਲ ਹੋ ਗਿਆ ਜੇ ਉਹ ਲਵਾ ਤਾ। ਅੱਜ ਵੀ ਝੂਲੀ ਅੱਡ ਕੇ ਆਉਣਾ ਨਾ ਲਵਾਈ ਉਹ ਦਾਤਿਆ, ਹੋਰ ਕਿੱਥੋਂ ਇਹ ਘਰ ਵਾਲੀ ਦੀਆਂ ਰੀਝਾਂ, ਘਰ ਦੀਆਂ ਖਾਣ ਪੀਣ ਦੀਆਂ ਰੀਝਾਂ ਪੂਰੀਆਂ ਕਰਾਈ ਰੱਖੀ, ਉਹ ਨਾ ਲਵਾਈ, ਉਹਨੂੰ ਧੂਫ ਹੀ ਦਵਾਈ, ਉਹ ਨਿਸ਼ਾਨੀਆਂ ਉਹ ਕਬਰਾਂ ਤੱਕ ਜਾਊ। ਤੁਸੀਂ ਇੰਡਸਟਰੀ 'ਚ ਬਹੁਤ ਕੰਮ ਕੀਤਾ, ਨਾਮ ਕਮਾਇਆ, ਲੇਕਿਨ ਇੰਡਸਟਰੀ ਦੇ ਵਿੱਚ ਬਹੁਤ ਚੀਜ਼ਾਂ ਹੁਣ ਗਲਤ ਰਾਹ ਵੀ ਤੁਰ ਪਈਆਂ ਨੇ, ਟਾਈਮ ਸਿਰ ਆਉਣਾ ਨਹੀਂ, ਪ੍ਰੋਫੈਸ਼ਨਲਿਜ਼ਮ ਹੋਣੀ ਨਹੀਂ, ਪੈਸਾ ਮਿਲਣਾ ਨਹੀਂ ਉਸ ਹਿਸਾਬ ਨਾਲ, ਨਵੇਂ ਬੰਦਿਆਂ ਨੂੰ ਲੈਣਾ ਨਹੀਂ ਜਿਨ੍ਹਾਂ 'ਚ ਟੈਲੈਂਟ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਇੱਕ ਵਾਰ ਸਵਾਲ ਹੋਰ ਪੁੱਛੋ, ਕਿਉਂਕਿ ਪਹਿਲਾਂ ਇੰਟਰਵਿਊ ਇੰਨੀਆਂ ਦੇ ਚੁੱਕਿਆ ਨਾ, ਮੈਂ ਥੱਕ ਗਿਆ। ਇੱਕ ਵਾਰ ਸੇਮ ਪੁੱਛੋ, ਬਹੁਤ ਅੱਛਾ ਸਵਾਲ ਪੁੱਛਿਆ ਤੁਸੀਂ। ਕੀ ਅੱਜ ਕੱਲ੍ਹ ਇੰਡਸਟਰੀ, ਤੁਸੀਂ ਬਹੁਤ ਪੁਰਾਣੇ ਹੋ ਇੰਡਸਟਰੀ ਦੇ ਵਿੱਚ, ਹੈ ਨਾ, ਅੱਜ ਕੱਲ੍ਹ ਜਿਵੇਂ ਹੋ ਗਿਆ ਫਰੈਸ਼ਰ ਨੂੰ ਲੈਣਾ ਨਹੀਂ, ਟਾਈਮ ਸਿਰ ਪੈਸੇ ਦੇਣੇ ਨਹੀਂ, ਸਮਝ ਗਿਆ, ਉਹ ਗੱਲ ਇੱਕ ਅਲੱਗ ਹੈ। ਤੁਸੀਂ ਅੱਗੇ ਹੋਰ ਸਵਾਲ ਵੀ ਪੁੱਛਿਆ ਸੀ ਕਿ ਜੇ ਬੰਦੇ ਦੀ ਫੇਮ ਹੋ ਜਾਂਦੀ ਬੰਦਾ ਮਤਲਬ ਇੱਦਾਂ ਹੋ ਜਾਂਦਾ ਕਿ ਮੈਂ ਆਉਣਾ ਨਹੀਂ ਗਾ, ਟਾਈਮ 'ਤੇ ਕਿਉਂ ਆਉਂਦਾ ਨਹੀਂ, ਹੰਕਾਰ ਦਾਰੂ ਪੀਤੀ ਦਾ ਦੂਜੇ ਨੂੰ ਪਤਾ ਲੱਗਦਾ ਆਪ ਨੂੰ ਨਹੀਂ ਪਤਾ ਲੱਗਦਾ। ਇਹ ਕੁੜੀਏ ਯਾਦ ਰੱਖੀ, ਹੰਕਾਰ ਦਾ ਅਤੇ ਦਾਰੂ ਪੀਤੀ ਦਾ, ਇਹ ਮੇਰੀ ਪੀਤੀ ਹੈ ਨਾ, ਮੈਂ ਜਿੰਨੀ ਮਰਜ਼ੀ ਲਕੋਲਾਂ ਤੂੰ ਸਮਝੇਂਗੇ ਭਾਅ ਜੀ ਥੋੜ੍ਹੀ ਦਾਰੂ ਪੀਤੀ ਹੈ। ਅਗਰ ਜੇ ਮੈਂ ਇਹ ਬੋਲਦਾ ਹਾਂ ਨਹੀਂ, ਉਹ ਇਸ ਤਰ੍ਹਾਂ ਹੁੰਦਾ ਨਾ ਐਂ ਕਰਕੇ ਤੁਹਾਨੂੰ ਨਜ਼ਰ ਆਊਗਾ ਕਿ ਹੰਕਾਰ ਬੋਲਦਾ, ਹੰਕਾਰ ਅਤੇ ਦਾਰੂ ਦਾ ਨਸ਼ਾ ਛਪਾਇਆ ਨਹੀਂ ਜਾਂਦਾ, ਇਹ ਨਹੀਂ ਲਿਆਂਦਾ, ਬੜੇ ਬੰਦੇ ਲਈ ਫਿਰਦੇ ਨੇ। ਹੰਕਾਰ ਦੀ ਉਮਰ ਜ਼ਿਆਦਾ ਲੰਬੀ ਨਹੀਂ ਹੁੰਦੀ, ਬਹੁਤ ਛੋਟੀ ਹੁੰਦੀ, ਥੱਲੇ ਲੈ ਕੇ ਆ ਜਾਂਦਾ ਬੰਦਾ, ਇਹ ਗੱਲ ਯਾਦ ਰੱਖਿਓ, ਮੇਰਾ ਤਜਰਬਾ। ਬਾਕੀ ਰਹੇ ਕੋਈ, ਮੈਂ ਵੀ ਪਹਿਲੀ ਵਾਰੀ ਆਇਆ, ਮੇਰਾ ਮਤਲਬ ਮੈਂ ਹੁਣ ਫਰਜ਼ ਕੀਤਾ ਵੀ ਮੇਰਾ, ਮੈਂ ਤੁਹਾਨੂੰ ਸ਼ੋਰਟਕੱਟ ਦੱਸਦਾ ਜੀ, ਮੈਂ ਗਿਆ ਆਪਣੇ ਉੜੀਕਾ ਸੌਂ ਦੀਆਂ ਫਿਲਮ ਬਣਦੀ ਸੀ ਬਰਿੰਦਾ ਕਾਲ ਫੀਕੋਟ 'ਚ, ਉਹ ਕਹਿੰਦੇ ਸਾਡਾ ਉਹਨਾਂ ਦਾ ਗੋਪੀ ਭੱਲਾ ਨਾ ਆਇਆ, ਕਹਿੰਦੇ ਪ੍ਰਕਾਸ਼ ਕਾਹਦੋਂ ਲਿਓ, ਮੈਂ ਪੰਜਾਬ ਦਾ ਟੋਪਰ ਸੀ ਮੋਨੋ ਐਕਟਿੰਗ ਦਾ, ਇਲੈਕਟ੍ਰੋਨਿਕਸ ਦਾ, ਉਹ ਬਰਿੰਦਾ ਕਾਲ ਸਟੂਡੈਂਟ ਸੀਗਾ, ਸਪੋਰਟਸ ਵਿੰਗ ਦਾ ਵਿਦਿਆਰਥੀ ਸੀਗਾ, ਮੈਂ ਲਿਆਂਦਾ, ਮੈਂ ਪਹਿਲਾ ਸ਼ੋਟ ਦਿੱਤਾ ਉਹ ਰਜਿੰਦਰ ਸਿੰਘ, ਕਹਿੰਦਾ ਇੱਥੇ ਕਾਪੀ 'ਤੇ ਲਿਖ, ਤੈਨੂੰ ਟੈਲੀਗ੍ਰਾਮ ਆਊਗੀ ਘਰੇ, ਉਹ ਮੈਂ ਕਾਪੀ 'ਤੇ ਐਡਰੈਸ ਲਿਆ, ਬਾਪੂ ਜੀ ਦਾ ਨਾਂ ਲਿਖਿਆ, ਸਾਰਾ ਪਿੰਡ ਚੜ੍ਹ ਲੈ ਕੇ, ਮਹੀਨੇ ਬਾਅਦ ਮੈਨੂੰ ਟੈਲੀਗ੍ਰਾਮ ਆਉਂਦੀ ਹੈ ਕਿ ਤੂੰ ਭਾਈ ਵੀਰ ਸਿੰਘ ਹੋਸਟਲ ਪਹੁੰਚ ਜਾ, ਪੰਜਾਬੀ ਯੂਨੀਵਰਸਿਟੀ ਮਿਸਟਰ ਬਾਬੇ ਨੂੰ ਮਿਲ, ਵਿਦ ਸਮਾਨ ਸਾਰਾ ਕੁਝ ਜੋ ਵੀ ਲਗੇ ਮੈਂ ਚੱਕਿਆ, ਟੈਕਸੀ ਉੱਤੇ ਪਹੁੰਚ ਗਿਆ, ਉੱਥੋਂ ਉੱਡੇ ਸਿੱਧਾ ਫਰੀਦਾਬਾਦ ਕੋਲ ਪਿੰਡ ਸੀ, ਉੱਤੇ ਉੱਤਰੇ ਫਰੀਦਾਬਾਦ ਉੱਤੇ ਗੱਡੀਆਂ ਲੈ ਗਈਆਂ, ਮੜੀ ਦਾ ਦੀਵਾ ਫਿਲਮ ਕੀਤੀ, ਠੀਕ ਹੈ, ਮੜੀ ਦਾ ਦੀਵਾ ਫਿਲਮ ਕੀਤੀ, ਮੇਰਾ ਮਤਲਬ ਇਸ ਤਰ੍ਹਾਂ ਕੰਮ ਮਿਲਦਾ ਗਿਆ, ਮੈਨੂੰ ਮਿਲਿਆ ਉੱਥੇ 2500 ਰੁਪਈਆ ਮਿਲਿਆ, ਹੈ ਨਾ,
ਟਿਕਟ ਉਹਨਾਂ ਦੀ ਆਉਣ ਜਾਂਦੀ ਸੀਗੀ। ਉਸ ਤੋਂ ਪਿੱਛੋਂ ਗੁਰਚਰਨ ਵਿਰਕ ਨੇ 12 ਸਾਲਾਂ ਬਾਅਦ ਇੱਕ ਫਿਲਮ ਬਣਾਉਣੀ ਸੀ, ਮਲਿਕ ਫੌਜੀ ਦੀ ਫੈਮਿਲੀ ਫਿਲਮ ਬਣਾਉਣੀ ਸੀ। ਕਹਿੰਦਾ ਫੌਜੀ ਦੀ ਫੈਮਿਲੀ ਫਿਲਮ ਬਣਾਉਣੀ, ਤੂੰ ਆ ਜਾ। ਮੈਂ ਕਿਹਾ ਆ ਜਾਂਦਾ ਬਾਈ। ਉਹ ਟੈਲੀਫਿਲਮ ਛੋਟੀ ਜਿਹੀ ਛਾ ਗਈ, ਇਤਰਾਜ਼ ਹੋਇਆ ਉਹਦੇ 'ਤੇ, ਇਤਰਾਜ਼ ਬਣਦਾ ਸੀ। ਮਾਫ਼ੀ ਮੰਗੀ ਕਿ ਚਲੋ ਇਹਨਾਂ ਗੱਲਾਂ ਤੋਂ। ਉਹਦੇ ਲਈ ਜਿਹਨੇ ਜਨਮ ਦਿੱਤਾ ਕਹਾਣੀ ਨੂੰ ਮਾਂ, ਉਹਨੂੰ ਮਾਫ਼ੀ, ਅਤੇ ਜਿਹਨੇ ਤੋਰਿਆ ਉਹਨੂੰ ਮਾਫ਼ੀ, ਅਤੇ ਜਿਹਨੇ ਮਨੀ ਲਾਈ ਉਹਨੂੰ ਮਾਫ਼ੀ ਮੰਗਣੀ ਚਾਹੀਦੀ। ਉਹ ਲਾਇਆ ਲੱਗਿਆ। ਉਸ ਤੋਂ ਪਿੱਛੋਂ ਕੀ ਹੋਇਆ ਕਿ ਬਸ ਫਿਰ ਮੈਂ ਸਟਰਗਲ ਕੀਤਾ ਉਹਦਾ ਚੰਡੀਗੜ੍ਹ ਆ ਜਾ। ਫਿਰ ਇੱਥੇ ਦੁੱਖ ਵੀ ਸਹੇ 2-3, ਪਰ ਭੱਜਿਆ ਨਹੀਂ। ਮੈਂ ਭੱਜਿਆ ਮਤਲਬ ਐਂ ਸੀ, ਮੇਰਾ ਦਿਲ ਕਰਦਾ ਸੀ ਕਿ ਯਾਰ ਮੈਂ ਸਤਾਰਾਂ ਸੈਕਟਰ ਦੇ ਮਗਰ 5-star ਹੋਟਲ ਆ ਨਾ, ਪਤਾ ਨਹੀਂ ਉੱਥੇ ਪਤਾ ਨਹੀਂ ਕਿੱਥੇ ਮੈਨੂੰ ਸੱਦਿਆ ਕਿ ਤੂੰ ਆਡੀਸ਼ਨ ਦੇਣਾ ਸਿਆਲ ਦਾ ਮਹੀਨਾ, ਕਹਿੰਦੇ ਪਹੁੰਚ ਜਾ 6 ਵਜੇ। ਮੈਂ ਤਾਂ 5-5:30 ਵਜੇ ਐਂ ਜਾ ਕੇ ਬਹਿ ਗਿਆ ਉੱਥੇ। ਰਹਿੰਦਾ ਕਿੱਥੇ ਸਾਂ? 7 ਫੇਸ ਮੁਹਾਲੀ ਅੰਬ ਸਾਹਿਬ ਗੁਰਦੁਆਰੇ ਕੋਲ। ਅਤੇ ਮੈਂ ਪਹੁੰਚ ਗਿਆ ਜੀ, ਚੜ੍ਹ ਗਿਆ। 6:30, 7:30 ਬਿਜਲੀ ਚੌਂਕਣ ਲੱਗ ਪਈ, ਠੋਠਰ ਕਰਨ ਲੱਗ ਪਿਆ। 8:15 ਵਜੇ ਗੱਡੀ ਆਈ, ਡਾਇਰੈਕਟਰ ਉਤਰਿਆ ਜੀ ਨੇ ਮੈਨੂੰ ਸੱਦਿਆ ਸੀ, ਮੈਂ ਉਤਰਿਆ। ਤਿਆਰੀਆਂ ਪੂਰੀਆਂ, ਹਾਂ ਮੈਂ ਕਰੂੰਗਾ, ਹਾਂ ਟੈਲੈਂਟ, ਹਾਂ ਤਿਆਰ ਆ ਜਾ। 9:15 ਵਜੇ ਅੰਦਰੋਂ ਨੌਕਰ ਆਉਂਦਾ, ਕਹਿੰਦਾ ਕੱਲ ਆ ਜਾਣਾ ਸਰ ਨੇ ਕਿਹਾ, ਚਲੇ ਜਾਓ। ਬਾਰਿਸ਼ ਚੱਲ ਪਈ ਸੀ ਭੈੜੀ, ਜਨਵਰੀ ਫਰਵਰੀ ਦਾ ਮਹੀਨਾ, ਬਹੁਤ ਕੜਕਦੀ ਠੰਡ, ਤੂਫਾਨ ਇੰਨਾ ਵਗਿਆ ਕਿ ਆਟੋ ਨੇ ਕਿਸੇ ਨੇ ਜਵਾਬ ਦਿੱਤਾ ਅਸੀਂ ਜਾ ਨਹੀਂ ਸਕਦੇ। ਇੱਕ ਆਟੋ ਵਾਲੇ ਨੂੰ ਇਹ ਆਖਿਆ, ਯਾਰ ਮੈਂ ਅੰਬ ਸਾਹਿਬ ਗੁਰਦੁਆਰੇ ਤੱਕ ਜਾਣਾ, ਉੱਥੇ ਮੇਰਾ ਕਮਰਾ ਨਵਾਂ ਨਵਾਂ ਆਇਆ। ਕਹਿੰਦਾ ਸੜਕ ਨਾ ਛੱਡੀ। 9 ਵਜੇ ਦਾ ਤੁਰਿਆ, ਠਰਦਾ ਰਾਤ ਦੇ 1:30 ਵਜੇ ਆਪਦੇ ਕਮਰੇ 'ਚ ਪਹੁੰਚਿਆ। ਤੂਫਾਨ ਲਾ ਲਾ ਕੇ ਸੱਚੇ ਪਾਤਸ਼ਾਹ ਤੂੰ ਮੈਨੂੰ ਉੱਥੇ, ਮੈਂ ਰਾਤ ਦੇ ਭੁੱਖਾ ਪਿਆ, ਰੋਇਆ। ਮੈਂ ਸੋਚਿਆ ਮੈਂ ਛੱਡ ਯਾਰ, ਚੰਗਾ ਭਲਾ ਜ਼ਮੀਨ ਜਾਇਦਾਦ ਹੈ, ਜੱਟਾਂ ਦਾ ਜੱਟ ਹੈਗਾ, ਤੂੰ ਦਫਾ ਕਰਨ ਹੀ ਜਾਣਾ, ਨਹੀਂ ਰਹਿਣਾ ਯਾਰ ਇੱਥੇ, ਛੱਡ ਪਰਾਂ। 7:00 ਵਜੇ ਟੈਲੀਫੋਨ ਆਉਂਦਾ ਔਲਕ ਸਾਹਿਬ ਦਾ, ਡਾਇਰੈਕਟਰ ਸੀ, ਕਹਿੰਦੇ ਪ੍ਰਕਾਸ਼ ਤੈਨੂੰ ਗੀਤ ਕਰਨਾ ਇੱਕ, ਅਤੇ 1000 ਰੁਪਇਆ ਦੇਊਂਗਾ। ਮੈਂ ਕਿਹਾ ਜੀ ਹੁਣ ਫਿਰ ਇਹ ਜਿਹੜੀਆਂ ਗੱਲਾਂ, ਫਿਰ ਮਿਹਨਤਾਂ ਕੀਤੀਆਂ। ਮੈਂ ਤੁਹਾਨੂੰ ਕਿਹਾ ਨਾ ਮਿਹਨਤ ਜਿਹੜੀ ਗੱਲ, ਫਿਰ ਮਿਹਨਤਾਂ ਕੀਤੀਆਂ। ਨੀਤ ਚ ਖੋਟ ਕਿਸੇ ਕੰਮ ਲਈ ਤੁਸੀਂ ਕਰਦੇ ਹੋ, ਅਗਰ ਨੀਚ ਖੋਟ ਰਹੇਗਾ ਤੁਸੀਂ ਤਬਾਹ ਹੋ ਜਾਓਗੇ। ਮੈਂ ਪਿੰਡੋਂ ਆਉਣਾ, ਮੇਰੇ ਕੋਲ ਰੂਮ ਰੱਖਿਆ, ਮੈਂ ਉਹਦੀ ਵਾਈਫ ਨੂੰ ਆਉਣਾ, ਮੈਂ ਤਾਂ ਫਿਲਮ ਕਰਨ ਚੱਲਿਆ, ਗੱਲਾਂ ਇੱਥੇ ਕਹਾਣੀਆਂ ਹੋਰ ਹੈ। ਫਿਰ ਨੀਚ ਖੋਟ ਤਾਂ ਆ ਗਿਆ, ਫਿਰ ਮੈਂ ਗਰੋਥ ਕਿਵੇਂ ਕਰੂੰਗਾ? ਨਹੀਂ ਗਰੋਥ ਹੋਣੀ। ਸੋ ਇਹ ਗੱਲਾਂ ਤੁਹਾਨੂੰ ਕਿਤੇ ਨਾ ਕਿਤੇ ਤੁਹਾਨੂੰ ਸਬਰ, ਮੈਂ ਵੀ ਤੁਸੀਂ ਆ ਗੱਲ ਕਰਨੀ ਫਲਾਨਾ ਆਊਟ ਹੋ ਜਾਵੇ, ਮੈਨੂੰ ਵੀ, ਮੈਂ ਵੀ ਕਿਤੇ ਨਾ ਕਿਤੇ ਮੈਂ ਵੀ ਆਊਟ ਹੋਇਆ, ਮੈਂ ਵੀ ਕਿਤੇ ਨਾ ਕਿਤੇ, ਮੈਨੂੰ ਕਿਸੇ ਨੇ ਕਿਹਾ ਯਾਰ ਉਹਨੂੰ ਲੈਣਾ, ਉਹਨੂੰ ਨਹੀਂ ਲੈਣਾ, ਓਕੇ, ਉਹਨੂੰ ਕਿਹਾ ਓਕੇ, ਮੇਰਾ ਕਰਮ ਸ਼ੇਤਰ ਨਹੀਂ ਹੈ, ਇਹ ਤੇਰਾ ਕਰਮ ਸ਼ੇਤਰ ਹੈ ਮੈਨੂੰ ਆਊਟ ਕਰਨ ਦਾ, ਮੇਰਾ ਨਹੀਂ ਹੈ, ਮੇਰਾ ਤੇਰਾ ਭਲਾ ਕਰਨਾ, ਮੈਂ ਤੇਰਾ ਭਲਾ ਕਰਦਿਆਂ। ਇੱਕ ਹੀ ਹੁੰਦਾ ਕਿ ਫਰਜ਼ ਕੀਤਾ ਮੈਂ ਤੁਹਾਡਾ, ਤੁਹਾਨੂੰ ਭਲਾ ਕਰਦਿਆਂ ਤੁਹਾਡਾ, ਤੁਹਾਨੂੰ ਮੈਂ ਕੰਮ ਦਵਾ ਦੇਣਾ ਕਿਤੇ ਨਾ ਕਿਤੇ, ਤੁਸੀਂ ਮੈਨੂੰ ਕੰਮ ਦੇਣਾ, ਜਦੋਂ ਤੁਸੀਂ ਉੱਪਰ ਗਰੋਥ ਕਰੋਗੇ ਨਾ, ਫਿਰ ਤੁਸੀਂ ਪਤਾ ਕਰੋਗੇ, ਹਾਂ ਜਿਉਂਦਾ ਰਹੇ ਸੱਚੇ ਪਾਤਸ਼ਾਹ, ਪ੍ਰਕਾਸ਼ ਭਾਅ ਜੀ ਮੈਨੂੰ ਨਾ ਇੱਥੇ ਕੰਮ ਦਵਾਇਆ ਸੀ, ਜਾਂ ਮੈਂ ਕਹਾਂ ਜਿਉਂਦੀ ਰਹਿ ਹਰਲੀਨ ਤੂੰ ਮੈਨੂੰ ਕਿੱਥੇ ਪਹੁੰਚਾਤਾ। ਮੇਰੇ ਨਿਕਲੀ ਅੰਦਰੋਂ ਨਿਕਲੀ ਇੱਕ ਇੱਕ ਦਵਾ ਰੋਮ 'ਚੋਂ, ਉਹ ਤੁਹਾਨੂੰ ਲੱਗੂਗੀ, ਕਿਉਂਕਿ ਦਵਾ ਤੁਹਾਡਾ ਸਾਥ ਨਹੀਂ ਛੱਡਦੀ, ਬਦ ਦਵਾ ਤੁਹਾਡੇ ਪਿੱਛਾ ਨਹੀਂ ਛੱਡਦੀ। ਬਹੁਤ ਚੀਜ਼ਾਂ ਅੱਜ ਨਾ ਬਿਲਕੁਲ ਹੀ ਅਲੱਗ ਮੈਨੂੰ ਸਿੱਖਣ ਨੂੰ ਮਿਲੀ ਹੈ ਨਾ, ਸਬਰ ਬਹੁਤ ਵੱਡੀ ਚੀਜ਼ ਹੈ, ਮਿਹਨਤ, ਅਤੇ ਤੀਜੀ ਗੱਲ ਕੁਝ ਚੀਜ਼ਾਂ ਛੁਪਾਉਣੀਆਂ ਵੀ ਪੈਂਦੀਆਂ ਘਰਦਿਆਂ ਤੋਂ, ਆਪਣੇ ਦੁੱਖ ਕਿ ਮੈਂ ਕਿਸ ਰਾਹ ਤੋਂ ਲੰਘ ਰਿਹਾ ਵਾਂ, ਇਹ ਵੀ ਚੀਜ਼ਾਂ ਆਈਆਂ ਹੋਣੀਆਂ ਘਰਦਿਆਂ ਤੋਂ। ਮੈਂ ਝੂਠ ਨਹੀਂ ਬੋਲਦਾ ਜੀ, ਮੇਰੀ ਵਾਈਫ ਨਾਲ ਮੇਰਾ ਸਭ ਕੁਝ ਸਾਂਝਾ, ਮੇਰੀ ਵਾਈਫ ਭਾਵੇਂ ਜਿੰਨਾ ਮਰਜ਼ੀ ਤੁਸੀਂ ਬੁਰਾ ਵਕਤ ਦੇਖਿਆ ਹੋ। ਨਹੀਂ ਬੁਰਾ ਵਕਤ ਐਕਚੁਲੀ ਮੈਂ ਕੋਈ ਬਾਲਾ ਨਹੀਂ ਵੇਖਿਆ, ਮੇਰੇ ਕੋਈ ਵਧੀਆ ਜ਼ਮੀਨ ਜਾਇਦਾਦ ਪੈਸੇ ਵਾਲੇ ਪਾਸਿਓਂ ਕੋਈ, ਮੈਂ ਵਧੀਆ ਰੋਟੀ ਖਾਂਦਾ ਸਾਂ, ਉਹ ਨਹੀਂ ਹੈ, ਬੁਰਾ ਵਕਤ ਬਾਲਾ ਨਹੀਂ ਵੇਖਿਆ। ਹਾਂ ਮੇਰੇ ਇਲਾਕੇ 'ਚ ਮੁਕਤਸਰ ਏਰੀਏ ਦੇ ਵਿੱਚ ਨਰਮੇ ਨਹੀਂ ਹੋਏ 12-13 ਸਾਲ, ਅਤੇ ਨਰਮੇ ਨਹੀਂ ਹੋਏ ਉਦੋਂ ਸੁੰਡੀ ਪੈਂਦੀ ਸੀ, ਇੱਕ ਜ਼ਿਮੀਂਦਾਰ ਥੱਲੇ ਜ਼ਰੂਰ ਆ ਗਿਆ ਗਿਰ ਕੇ, ਅਤੇ ਉਹ ਐਂ ਨਹੀਂ ਵੀ ਕਿਤੇ ਉਹ ਚੀਜ਼ ਮੰਗਣੀ ਪਈ ਹੈ ਯਾਰ, ਉਹ ਦਾਤੇ ਨੇ ਸ਼ੁਕਰੀਆ ਰੱਖੀ, ਜੇ ਚਟਣੀ ਨਾਲ ਆ ਤਾਂ ਆਇਆ ਸਬਰ ਕਰ ਲਿਆ ਸੰਤੁਸ਼ਟ ਹੈ, ਅਤੇ ਰੋਜ਼ ਚਿਕਣਾ ਤਾਂ ਵੀ ਓਕੇ ਹੈ, ਉਹਦੇ 'ਚੋਂ ਹੰਕਾਰ ਨਹੀਂ ਹੈ, ਚਿਕਣਾ ਖਾਈ ਜਾਂਦੇ ਹਾਂ।
रख्या और सबर रख्या। इस करके मैं कदे कुछ छुपाया नहीं, आपकी वाइफ तो कदे कुछ नहीं छुपाया। बाकी परदे होंदे आ, तेरा परदा बहुत मोटा काला, तेरी कहानी आपदी हो, मेरी कहानी आपदी हो, इस करके तो आने मत पत दा रखा।